ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੋਲਦਾ ਦੇਖ ਰਹੇ ਸਰ ਦਰਸ਼ਕਾਂ ਦਾ ਮੈਂ ਅਮਨਦੀਪ ਸਿੰਘ ਸਵਾਗਤ ਕਰਦਾ। ਦੋਸਤੋ, ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਮਾਮਲਾ ਇੱਕ ਵੱਡਾ ਮਸਲਾ ਤਾਂ ਬਣਿਆ ਹੋਇਆ ਹੈ, ਨਾਲ ਦੀ ਨਾਲ ਇਸ ਮਾਮਲੇ ਦੇ ਉੱਤੇ ਸਿਆਸਤ ਵੀ ਲਗਾਤਾਰ ਗਰਮਾ ਰਹੀ ਹੈ। ਪਰ ਇਸ ਨੂੰ ਲੈ ਕੇ ਲਗਾਤਾਰ ਸਿਆਸਤ ਦੇ ਵਿਚਾਲੇ ਹੁਣ ਕਲੋਜ਼ਰ ਰਿਪੋਰਟ CBI ਦੇ ਵੱਲੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਬੇਅਦਬੀ ਮਾਮਲਿਆਂ ਦੇ ਨਾਲ ਜੁੜੀ ਹੋਈ ਕਲੋਜ਼ਰ ਰਿਪੋਰਟ ਦਾਖਲ ਕਰਨ ਤੋਂ ਬਾਅਦ ਲਗਾਤਾਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ, ਪੰਜਾਬ ਦੇ ਸਿੱਖ, ਪੰਜਾਬ ਦੀ ਸਿਆਸਤ ਇਸ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਪਰ ਹੁਣ ਜਾਣਦੇ ਹਾਂ ਕਿ ਇਸ ਮਾਮਲੇ ਦੇ ਪ੍ਰਤੀ ਪੰਜਾਬ ਦੇ ਲੋਕ ਕੀ ਸੋਚਦੇ ਨੇ, ਕਿ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਨਾਲ ਕਿਸ ਤਰ੍ਹਾਂ ਕੇਸਾਂ ਜਾਂ ਬੇਅਦਬੀ ਮਾਮਲਿਆਂ ਨੂੰ ਜਿਹੜੀ ਹੈ ਉਹ ਢਾਹ ਲੱਗੀ ਹੈ, ਜਾਂ ਫਿਰ ਇਸ ਮਾਮਲੇ ਪ੍ਰਤੀ ਲੋਕਾਂ ਦਾ ਕੀ ਵਿਚਾਰ ਹੈ, ਕਿ ਇਸ ਮਾਮਲੇ ਦੇ ਉੱਤੇ ਸਿਆਸਤ ਗਰਮਾ ਰਹੀ ਹੈ, ਜਾਂ ਫਿਰ ਜੋ ਸਿਆਸੀ ਜਮਾਤਾਂ ਪੰਜਾਬ ਦੀਆਂ ਹਮਾਇਤੀ ਬਣੀਆਂ ਹੋਈਆਂ ਨੇ ਉਹ ਇਸ ਮਾਮਲੇ ਨੂੰ ਲੈ ਕੇ ਇਹਨਾਂ ਕੇਸਾਂ ਨੂੰ ਦੱਬਣਾ ਚਾਹੁੰਦੀਆਂ ਨੇ, ਜਾਂ ਫਿਰ ਹੋਰ ਲੋਕਾਂ ਦਾ ਕੀ ਪ੍ਰਤੀਕਰਮ ਹੈ ਉਹ ਵੀ ਜਾਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਹਰਜੀਤ ਸਿੰਘ ਜੀ। ਅੱਛਾ ਹਰਜੀਤ ਜੀ, ਜਿਵੇਂ CBI ਦੇ ਵੱਲੋਂ ਕਲੋਜ਼ਰ ਰਿਪੋਰਟ ਦਾਖਲ ਕੀਤੀ ਹੈਗੀ ਹੈ ਮੋਹਾਲੀ ਦੀ ਅਦਾਲਤ ਦੇ ਵਿੱਚ, ਤਿੰਨ ਦੋਸ਼ੀਆਂ ਨੂੰ ਇਸ ਦੇ ਵਿੱਚ ਜਿਹੜਾ ਹੈ ਉਹ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰਨ ਦੀ ਜਿਹੜੀ ਆ ਅਪੀਲ ਕੀਤੀ ਗਈ ਹੈ, ਕੀ ਲੱਗ ਰਿਹਾ ਕਿ ਜਿਵੇਂ ਪੰਜਾਬ ਦੇ ਵਿੱਚ ਸਿਆਸਤ ਗਰਮਾ ਰਹੀ ਹੈ, ਇਸ ਮਾਮਲੇ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਰੁਝਾਨ ਹੈਗਾ ਹੈ ਕਲੋਜ਼ਰ ਰਿਪੋਰਟ ਨੂੰ ਲੈ ਕੇ? ਦੇਖੋ ਜੀ, ਇਹ ਤਾਂ 2-3 ਸਾਲ ਹੋ ਗਏ ਇਹ ਸਿਆਸਤ ਖੇਡੀ ਜਾਂਦੀ ਹੈ, ਇਨਸਾਫ ਨਹੀਂ ਹੋ ਰਿਹਾ। ਇਹ ਸਿਆਸਤਦਾਨ ਆਪਣੇ ਨੂੰ ਬਚਾਉਣ ਵਾਸਤੇ ਕਦੇ ਕੋਈ ਰਿਪੋਰਟ, ਕਦੇ ਜੋਰਾ ਸਿੰਘ, ਕੋਈ ਕਦੇ ਕੋਈ, ਕਦੇ ਕੋਈ ਸਿਆਸਤ ਆਪਣੇ ਖੇਡ ਕੇ ਇਹਨੂੰ ਦਬਾਉਣਾ ਚਾਹੁੰਦੇ ਹੈ। ਹੁਣ ਹੌਲੀ ਹੌਲੀ ਇਹ ਸਮਝ ਲਓ ਵੀ ਇੱਕ ਕੰਡਾ ਇਹਨਾਂ ਸਭ ਕੁਛ ਦਵਾਤਾ, ਕਿਸੇ ਨੂੰ ਇਨਸਾਫ ਨਹੀਂ ਮਿਲਿਆ, ਕੋਈ ਦੋਸ਼ੀ ਫੜਿਆ ਨਹੀਂ ਗਿਆ, ਬੇਇਨਸਾਫੀ ਹੋਈ ਹੈ ਸਿੱਖਾਂ ਨਾਲ, ਇਹ ਸੱਚ ਸਾਹਮਣੇ ਨਹੀਂ ਆਇਆ, ਇਹ ਸਾਰਾ ਝੂਠ ਦਾ ਪਲੰਦਾ ਇਹਨਾਂ ਨੇ ਬੰਨ ਕੇ CBI ਦਾ ਕਰਕੇ ਕਦੇ ਕੁਝ ਕਦੇ ਕੁਝ, ਆਖਿਰਕਾਰ ਇਹਨਾਂ ਨੇ ਇਹ ਦਵਾ ਚੁੱਕੇ ਨੇ। ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਇਹ 2-3 ਸਾਲ ਹੋ ਗਏ, ਸਿੱਖ ਕੋਈ ਧਰਨੇ ਵੀ ਲਾਏ, ਬਹੁਤ ਧਰਨੇ ਵੀ ਲਾਏ, ਬਹੁਤ ਕੁਛ ਕਰਿਆ, ਪਰ ਕੋਈ ਇਨਸਾਫ ਨਹੀਂ ਮਿਲਿਆ ਹੈ। ਆਖਿਰਕਾਰ ਇਹਨਾਂ ਨੇ ਹੁਣ ਹੌਲੀ ਹੌਲੀ ਸਿਆਸਤ ਖੇਡ ਕੇ ਇਹਨੂੰ ਦਵਾ ਦਿੱਤਾ ਹੈ। ਅੱਛਾ, ਦੂਜੀ ਗੱਲ ਇਹ ਹੈ ਕਿ ਜਿਵੇਂ ਇਸ ਮਾਮਲਿਆਂ ਦੇ ਉੱਤੇ ਬੇਹੱਦ ਸੰਜੀਦਾ ਮਾਮਲੇ ਹੈਗੇ ਨੇ, ਇਹਨਾਂ ਮਾਮਲਿਆਂ ਦੇ ਉੱਤੇ ਜਿਵੇਂ ਵੱਖ ਵੱਖ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ, ਸਿਆਸਤ ਵੀ ਇਹਨਾਂ ਮਾਮਲਿਆਂ ਦੇ ਵਿੱਚ ਗਰਮਾ ਰਹੀ ਹੈਗੀ ਆ। ਜਿਵੇਂ ਪਿਛਲੇ ਸਮੇਂ ਅਕਾਲੀ ਭਾਜਪਾ ਸਰਕਾਰ ਹੈਗੀ ਸੀ, ਉਸ ਸਮੇਂ CBI ਨੂੰ ਜਾਂਚ ਸੌਂਪੀ ਗਈ, ਅਤੇ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈਗੀ ਹੈ, ਇਸ ਸਰਕਾਰ ਦੇ ਦੌਰਾਨ CBI ਨੇ ਕਲੋਜ਼ਰ ਰਿਪੋਰਟ ਦਾਖਲ ਕੀਤੀ ਹੈ। ਦੋਵੇਂ ਧਿਰਾਂ ਅਤੇ ਨਾਲ ਦੀ ਨਾਲ ਜਿਹੜੀਆਂ ਦੂਜੀਆਂ ਵਿਰੋਧੀ ਧਿਰਾਂ ਨੇ ਉਹ ਇਸ ਨੂੰ ਲੈ ਕੇ ਸਰਕਾਰ ਨੂੰ ਘੇਰ ਰਹੀਆਂ ਨੇ, ਕਾਂਗਰਸ ਅਕਾਲੀ ਦਲ ਨੂੰ ਦੋਸ਼ੀ ਠਹਿਰਾ ਰਹੀਆਂ ਨੇ। ਅਸਲ ਮਾਇਨੇ ਵਿੱਚ ਤੁਹਾਡੀ ਨਜ਼ਰ ਦੇ ਵਿੱਚ ਇਹਨਾਂ ਮਾਮਲਿਆਂ ਨੂੰ ਦਬਾਉਣਾ ਕੌਣ ਚਾਹੁੰਦਾ ਹੈ? ਤੁਹਾਨੂੰ ਲੱਗਦਾ ਕਿ ਕਲੋਜ਼ਰ ਰਿਪੋਰਟ ਦੇ ਨਾਲ ਕਿਤੇ ਨਾ ਕਿਤੇ ਜਿਹੜੇ ਬੇਅਦਬੀ ਜਾਂ ਬਰਗਾੜੀ ਕਾਂਡ ਦੇ ਮੁੱਦੇ ਨੇ ਜਾਂ ਕੇਸ ਨੇ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੇ? ਜ਼ਰੂਰ ਜੀ, ਇਹ ਤਾਂ ਪਿੱਛੇ ਰਹਿਣ ਵਾਸਤੇ ਤਾਂ ਇੰਨਾ ਕਦਮ ਕਰਿਆ, ਇੰਨੀਆਂ ਰਿਪੋਰਟ ਤਿਆਰ ਕਰਨਾ, ਇੰਨਾ ਸਮਾਂ ਖਿੱਚਣਾ, 2-3 ਸਾਲ ਇਹਨੂੰ ਖਿੱਚਣਾ, ਇਹ ਦਵਾਉਣਾ, ਹੋਰ ਕੁਝ ਨਹੀਂ ਹੈ। ਇਹ ਸਿਆਸਤ ਖੇਲਦੇ ਹੈ, ਹੁਣ ਪਹਿਲਾਂ ਅਕਾਲੀ ਦਲ ਖੇਲਦੇ, ਹੁਣ ਸਿਆਸਤ ਤੇ ਦੂਏ ਰਲੇ ਵਿੱਚ ਫਰੈਡਲੀ ਮੈਚ ਜਿੱਕਣਾ, ਸਿੱਧੂ ਸਾਹਿਬ ਨੇ ਕਿਹਾ ਇਹ ਫਰੈਡਲੀ ਮੈਚ ਹੈ, ਹੁਣ ਇਹ ਦਵਾਉਣੇ ਦੇ ਕੰਢੇ ਚਲੇ ਗਏ, ਕੋਈ ਇਨਸਾਫ ਵਾਲੀ ਗੱਲ ਨਹੀਂ ਹੋਈ, ਕੋਈ ਮੇਨ ਦੋਸ਼ੀ ਨਹੀਂ ਫੜਿਆ ਗਿਆ, ਕੋਈ ਕੁਝ ਨਹੀਂ ਹੋਇਆ। ਇਹ ਸਿੱਖਾਂ ਵਾਸਤੇ ਸਰਾਸਰ ਧੋਖਾ ਹੈ, ਧੱਕਾ ਹੈ, ਜੋ ਕੋਈ ਇਨਸਾਫ ਨਹੀਂ ਹੋਇਆ, ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਇਹਦੇ ਵਿੱਚ। ਅੱਛਾ, ਅਕਾਲੀ ਭਾਜਪਾ ਸਰਕਾਰ ਹੈਗੀ ਸੀ, ਅਮਰਿੰਦਰ ਸਿੰਘ ਦੀ ਸਰਕਾਰ ਵੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿਹੜੀ ਸਰਕਾਰ ਨੇ ਇਸ ਪ੍ਰਤੀ ਕਾਰਵਾਈ ਕੀਤੀ ਹੈ, ਜਾਂ ਕਿਹੜੀ ਸਰਕਾਰ ਸੰਜੀਦਾ ਹੈਗੀ ਇਹਨਾਂ ਮਾਮਲਿਆਂ ਨੂੰ ਲੈ ਕੇ? ਇਹ ਕੋਈ ਸੰਜੀਦਾ ਨਹੀਂ ਜੀ। ਪਹਿਲਾਂ ਦੇਖੋ ਵੋਟਾਂ ਆਈਆਂ, ਜਦੋਂ ਬਹੁਤ ਰੌਲਾ ਪਾਇਆ, ਅਸੀਂ ਐਂ ਕਰਾਂਗੇ, ਅਸੀਂ ਦੋਸ਼ੀਆਂ ਨੂੰ ਫੜ ਕੇ ਅੰਦਰ ਡੱਕਾਂਗੇ, ਅਸੀਂ ਮਹੀਨੇ ਦੇ ਵਿੱਚ ਇਹਨਾਂ ਨੂੰ ਸਜ਼ਾ ਦਵਾ ਕੇ ਕਰਾਂਗੇ, ਅੰਦਰ ਕਰਾਂਗੇ, ਕਿਸੇ ਨੇ ਫਿਰ ਕਦੇ ਕੋਈ ਰਿਪੋਰਟ ਬਣਾ ਦਿੱਤੀ, ਕਦੇ ਕੁਝ ਕਰਤਾ, ਕਦੇ ਕੁਝ ਕਰਤਾ, ਕੋਈ ਰਿਪੋਰਟ, ਕੋਈ ਸਿਰੇ ਨਹੀਂ ਚੜ੍ਹਾਈ, ਆਖਿਰਕਾਰ ਹੁਣ ਇਹ ਦਬਾਉਣੇ ਦੇ ਕੰਢੇ ਆ ਗਏ ਵੀ ਇਹਨੂੰ ਕੇਸ ਨੂੰ ਦਵਾ ਦਿਓ, ਬੰਦ ਕਰ ਦਿਓ, ਕੋਈ ਇਨਸਾਫ ਨਹੀਂ ਮਿਲਿਆ। ਅੱਛਾ, ਪਰ ਜੇ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਾਂ, ਕਾਂਗਰਸ ਸਰਕਾਰ ਦੇ ਜਿਹੜੇ ਹੁਣ ਫਿਲਹਾਲ ਹੈਗੇ ਨੇ ਮੁੱਖ ਮੰਤਰੀ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਥੋੜ੍ਹਾ ਲੋਕਾਂ ਨੂੰ ਕਿਹਾ ਕਿ ਜਿਹੜੀ ਹੈ ਉਹ ਰੱਖੋ, ਇਹਨਾਂ ਮਾਮਲਿਆਂ ਦੇ ਵਿੱਚ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਸਜ਼ਾ ਜ਼ਰੂਰ ਮਿਲੇਗੀ। ਹਾਲਾਂਕਿ 2.5 ਸਾਲ ਬੀਤ ਚੁੱਕੇ ਨੇ ਸਰਕਾਰ ਦੇ, ਲੱਗਦਾ ਕਿ ਹੁਣ ਕਲੋਜ਼ਰ ਰਿਪੋਰਟ ਦਾਖਲ ਕਰਨ ਤੋਂ ਬਾਅਦ ਇੱਕ ਵਾਰ ਮੁੱਦਾ ਉੱਠਿਆ ਤਾਂ ਜ਼ਰੂਰ ਹੈ, ਪਰ ਸਜ਼ਾ ਮਿਲੇਗੀ ਲੱਗਦਾ ਹੈ ਕਿ? ਦੇਖੋ, 2-2.5 ਸਾਲ ਤਾਂ ਸਰਕਾਰ ਦੇ ਲੰਘ ਗਏ, ਜਦੋਂ ਇਹਨਾਂ ਦਾ ਕੁਛ ਕਰਿਆ ਨਹੀਂ, ਹੁਣ ਹੋਰ ਕਹਿੰਦੇ ਆ ਵੀ ਹੋਰ ਕਿੰਨਾ ਕੁ ਸਿਰ ਸਬਰ ਕਰੂੰਗੇ। 2-2.5 ਸਾਲ ਲੰਘ ਗਏ, ਪਹਿਲਾਂ ਸਾਲ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੀ, ਜਦੋਂ ਸਾਲ ਲੰਘ ਗਿਆ ਫਿਰ ਇਹ ਦਿਲੋਂ ਕਹਿੰਦੇ ਰਹੇ, ਹੁਣ 2-2.5 ਸਾਲ ਲੰਘ ਗਏ, ਹੋਰ ਕਿੰਨੀ ਕੁ ਦੇਰ ਇੰਤਜ਼ਾਰ ਕਰਨਾ ਪਊਗਾ? ਨਾਲੇ ਸਾਰਿਆਂ ਸਾਹਮਣੇ ਵੀਡੀਓ ਬਣੀ ਹੋਈ, ਸਭ ਕੁਛ ਬਣਿਆ ਹੋਇਆ,
ਪਤਾ ਕਿਹਨਾਂ ਔਡਰ ਕਰੇ ਆ, ਕਿਹਨਾਂ ਗੋਲੀ ਚਲਾਈ ਆ, ਸਾਰਿਆਂ ਦਾ ਜਨਤਾ ਨੂੰ ਵੀ ਪਤਾ, ਸਭ ਨੂੰ ਸਿੱਖਾਂ ਨੂੰ ਪਤਾ, ਪਰ ਜਾਣ ਬੁੱਝ ਕੇ ਇਹ ਸਿੱਖਾਂ ਦੇ ਦਵਾਉਣਾ ਚਾਹੁੰਦੇ ਆ, ਇਨਸਾਫ਼ ਨਹੀਂ ਦੇਣਾ ਚਾਹੁੰਦੇ ਸਿੱਖਾਂ ਨੂੰ। ਇਹ ਸਿਆਸਤ ਭਾਰੂ ਹੋ ਗਈ ਇੱਥੇ। ਬ੍ਰੇਕ ਤੋਂ ਬਾਅਦ ਪੰਜਾਬ ਬੋਲਦਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। CBI ਵੱਲੋਂ ਕਲੋਜ਼ ਰਿਪੋਰਟ ਦਾਖਲ ਕਰਨ ਤੋਂ ਬਾਅਦ ਜਿੱਥੇ ਪੰਜਾਬ ਦੀ ਸਿਆਸਤ ਪੱਕ ਚੁੱਕੀ ਹੈ, ਉੱਥੇ ਪੰਜਾਬ ਦੇ ਲੋਕ ਵੀ ਇਹ ਜਾਣਨ ਦੇ ਲਈ ਬੜੇ ਬੇਤਾਬ ਨੇ ਕਿ ਇਸ ਕਲੋਜ਼ ਰਿਪੋਰਟ ਤੋਂ ਬਾਅਦ ਆਖਿਰ ਪੰਜਾਬ ਦੇ ਵਿੱਚ ਜੋ ਬਰਗਾੜੀ ਬੇਅਦਬੀ ਮਾਮਲਿਆਂ ਦੇ ਨਾਲ ਤਮਾਮ ਹੋਰ ਮਾਮਲੇ ਜਿਹੜੇ ਜੁੜੇ ਹੋਏ ਸਨ, ਉਹਨਾਂ ਦੇ ਵਿੱਚ ਹੁਣ ਅੱਗੇ ਕੀ ਹੋਣ ਵਾਲਾ ਹੈ। ਜਿੱਥੇ ਇਸ ਮਾਮਲੇ ਨੂੰ ਲੈ ਕੇ ਪਿਛਲੀਆਂ ਧਿਰਾਂ ਜੋ ਅਕਾਲੀ ਭਾਜਪਾ ਸਰਕਾਰ ਸੀ ਉਹ ਇਸ ਸਰਕਾਰ ਨੂੰ ਕੋਸ ਰਹੀ ਹੈ, ਤਾਂ ਇਸ ਸਰਕਾਰ ਦੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਨੇ, ਉਹ ਹੁਣ ਅਕਾਲੀ ਭਾਜਪਾ ਨੂੰ ਘੇਰਨ ਦੇ ਵਿੱਚ ਲੱਗੇ ਹੋਏ ਨੇ। ਹੋਰ ਜਿਹੜੀਆਂ ਤਮਾਮ ਧਿਰਾਂ ਨੇ ਉਹ ਵੀ ਇਸ ਮਾਮਲੇ ਨੂੰ ਕਿਤੇ ਨਾ ਕਿਤੇ ਲੈ ਕੇ ਅਕਾਲੀ ਭਾਜਪਾ ਅਤੇ ਹੁਣ ਇਸ ਵਕਤ ਦੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਅਸਲ ਮਾਮਲੇ ਮਾਇਨਿਆਂ ਦੇ ਵਿੱਚ ਜੋ ਰਿਪੋਰਟ ਦਾਖਲ ਕੀਤੀ ਗਈ ਹੈ, CBI ਦੇ ਵੱਲੋਂ ਕਲੋਜ਼ਰ ਰਿਪੋਰਟ ਦਾਖਲ ਕੀਤੀ ਗਈ, ਉਸ ਦੇ ਨਾਲ ਸਿਆਸਤ ਦੇ ਉੱਤੇ ਕਿੰਨਾ ਕੁ ਅਸਰ ਹੋਣ ਵਾਲਾ ਹੈ, ਕੇਸਾਂ ਦੇ ਉੱਤੇ ਕਿੰਨਾ ਕੁ ਅਸਰ ਹੋਣ ਵਾਲਾ ਹੈ, ਅਤੇ ਤਮਾਮ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਸੁਖਬੀਰ ਸਿੰਘ ਬਾਜਵਾ ਜੀ ਸੀਨੀਅਰ ਪੱਤਰਕਾਰ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅਸਲ ਮਾਇਨਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦੇ ਨਾਲ ਕਿੰਨਾ ਕੁ ਪ੍ਰਭਾਵ ਜਾਂ ਕੇਸ ਕਿੰਨੇ ਕੁ ਹਿਲਜੁਲ ਇਹਨਾਂ ਕੇਸਾਂ ਦੇ ਵਿੱਚ ਮਹਿਸੂਸ ਹੋਵੇਗੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ ਬਾਜਵਾ ਸਾਹਿਬ, ਜਿਵੇਂ ਕਲੋਜ਼ ਰਿਪੋਰਟ ਦਾਖਲ ਕੀਤੀ ਹੈਗੀ ਹੈ, ਇਹਨੂੰ ਲੈ ਕੇ ਵਿਰੋਧੀ ਧਿਰਾਂ ਸਰਕਾਰ ਨੂੰ ਘੇਰਨ ਦੀਆਂ ਕੋਸ਼ਿਸ਼ ਕਰ ਰਹੀਆਂ ਨੇ, ਅਤੇ ਸਰਕਾਰ ਕਹਿ ਰਹੀ ਹੈ ਕਿ ਅਕਾਲੀ ਭਾਜਪਾ ਸਰਕਾਰ ਸਮੇਂ ਇਹ ਰਿਪੋਰਟ ਜਾਂ ਫਿਰ ਇਹ ਇਨਕੁਆਇਰੀ CBI ਨੂੰ ਕਿਉਂ ਦਿੱਤੀ ਗਈ, ਅਤੇ ਹੁਣ CBI ਨੇ ਕਲੋਜ਼ ਰਿਪੋਰਟ ਦਾਖਲ ਕੀਤੀ ਹੈ, ਕੇਸਾਂ ਨੂੰ ਕਿੰਨਾ ਕੁ ਇਹਦੇ ਨਾਲ ਇਫੈਕਟ ਆਵੇਗਾ? ਦੇਖੋ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਅਕਾਲੀ BJP ਦਾ ਸੈਕਿੰਡ ਟਨਿਊਰ ਸੀਗਾ ਆ ਕੇ, ਔਰ ਇਹ ਘਟਨਾ ਵਾਪਰੀਆਂ ਸੀਗੀਆਂ ਆ ਕੇ, ਉਹਨਾਂ ਦੀ ਦਿਨ ਬ ਦਿਨ ਜਿਹੜੀ ਹੈ ਪੋਲੀਟੀਕਲੀ ਜਿਹੜੀ ਉਹ ਕਾਫੀ ਉਹਨਾਂ ਦੀ ਜਿਹੜੀ ਹੈ ਇਮੇਜ ਡੈਮੇਜ ਹੋ ਰਹੀ ਸੀ ਆ ਕੇ, ਔਰ ਕਿਉਂਕਿ ਉਹਦੇ 'ਚ ਸੁਖਬੀਰ ਬਾਦਲ ਖੁਦ ਹੀ ਹੋਮ ਮਿਨਿਸਟਰ ਸੀ ਆ ਕੇ, ਔਰ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ ਪ੍ਰਕਾਸ਼ ਸਿੰਘ ਬਾਦਲ, ਉਹ ਮੁੱਖ ਮੰਤਰੀ ਸੀ ਆ ਕੇ, ਔਰ ਪੰਥਕ ਸਰਕਾਰ ਕਹਿਣ ਵਾਲੀ ਦੇ ਉੱਪਰ ਜਦੋਂ ਬੇਅਦਬੀ ਦਾ ਮਾਮਲੇ ਦੀਆਂ ਕੋਈ ਐਲੀਗੇਸ਼ਨਸ ਲੱਗਦਾ ਆ ਕੇ, ਉਹ 'ਚ ਸਾਫ਼ ਹੈ ਕਿ ਵੀ ਉਹ ਪੰਥਕ ਜਿਹੜੇ ਏਜੰਡੇ ਆ ਉਹਨਾਂ ਨੂੰ ਬੜੀ ਢਾਪਨ ਜਾਂ ਠੇਸ ਪਹੁੰਚਦੀ ਸੀ ਆ ਕੇ, ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਵਰ ਅਪ ਕਰਨ ਵਾਸਤੇ ਜਾਂ ਡੈਮੇਜ ਕੰਟਰੋਲ ਕਰਨ ਵਾਸਤੇ ਉਹਨਾਂ ਨੇ ਇੱਕ ਆਪਣਾ ਇੱਕ ਤਫਤੀਸ਼ ਸ਼ੁਰੂ ਕੀਤੀ, SIT ਬਣੀ, ਸੀਨੀਅਰ ਅਫਸਰ 'ਚ ਲੱਗੇ ਆ ਕੇ, ਲੇਕਿਨ ਹੱਥ 'ਚ ਕੁਛ ਜ਼ਿਆਦਾ ਨਹੀਂ ਲੱਗ ਸਕਿਆ ਆ ਕੇ। ਲੇਕਿਨ ਵਾਰ ਵਾਰ ਇਹ ਗੱਲ ਆਉਂਦੀ ਪਈ ਸੀ ਆ ਕੇ ਕਿ ਵੀ ਮੌਜੂਦਾ ਸਰਕਾਰ ਜਿਹੜੀ ਅਕਾਲੀ BJP ਜਿਹੜੀ ਉਸ ਵਕਤ ਸੀ ਆ ਕੇ, ਕਿ ਜਾਣ ਬੁੱਝ ਕੇ ਪੋਲੀਟੀਕਲ ਮੋਟੀਵੇਟਿਡ ਇਹ ਵੀ 'ਚ ਇਨਵੋਲਵਮੈਂਟ ਹੈਗੀ ਹੈ, ਕੋਈ ਹੋਰ ਸੰਸਥਾਵਾਂ ਜਾਂ ਕੋਈ ਤੀਸਰੀ ਏਜੰਸੀ ਵੀ ਨਾਲ ਕੰਮ ਕਰਦੀ ਪਈ ਹੈ, ਉਸ ਕਰਕੇ ਉਹ CBI ਨੂੰ ਦੇਣ ਵਾਸਤੇ ਵਾਰ ਵਾਰ ਜਿਹੜੀ ਓਪੋਜੀਸ਼ਨ ਰੋਲਾ ਪਾ ਰਹੀ ਸੀ ਆ ਕੇ, ਔਰ ਘੇਰ ਵੀ ਰਹੀ ਸੀ ਆ ਕੇ, ਕਿਉਂਕਿ ਹਾਲਾਤ ਬੜੇ ਨਾਜ਼ੁਕ ਸੀਗੇ ਆ ਕੇ। ਇਸ ਗੱਲ ਪੱਕਾ ਸੀਗਾ ਕਿ ਵੀ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਉਹਦਾ ਗ੍ਰਾਫ ਥੱਲੇ ਆ ਰਿਹਾ ਸੀ ਆ ਕੇ, ਉਸ ਨੂੰ ਦੇਖਣ ਚੱਕਣ ਵਾਸਤੇ ਜਾਂ ਉਸ ਨੂੰ ਉਹਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਨੇ CBI ਦੀ ਕੇਸ ਨੂੰ ਜਿਹੜੀ ਹੈ ਰਿਕਮੈਂਡ ਕੀਤਾ ਉਸ ਵਕਤ ਪ੍ਰਕਾਸ਼ ਸਿੰਘ ਬਾਦਲਾਂ ਨੇ। ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਸ਼ਾਇਦ ਜਿਹੜੀ ਹੈ, ਸ਼ਾਇਦ ਕੀ ਪੱਕਾ ਸੀ ਵੀ ਜਿਹੜੀ ਬਾਹਰ, ਕਿਉਂਕਿ ਇਹਨਾਂ ਨੇ ਇਸ ਵਾਸਤੇ ਨਹੀਂ ਸੀ ਕਿ ਵੀ ਉਹਨਾਂ ਦੀ ਜਿਹੜੀ ਜਿਹੜਾ ਵੀ ਦੋਸ਼ੀ ਜਾਂ ਸਜ਼ਾ ਕਿਹਨੂੰ ਦੇਣੀ ਹੈ, ਲੇਕਿਨ ਇਹ ਗੱਲ ਪੱਕੀ ਸੀ ਕਿ ਵੀ ਆ ਸਾਡਾ ਇਮੇਜ ਬਚ ਜਾਏ, ਔਰ CBI ਨੂੰ ਦੇਖ ਕੇ ਕਹਿ ਰਹੇ ਜੋ CBI ਜਿਹੜੀ ਹੈ ਸੈਂਟਰਲ ਏਜੰਸੀ ਹੈ, ਸਾਡੇ ਦੇਸ਼ ਦੀ ਇੱਕ ਨੰਬਰ 1 ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ, ਉਸ ਨੂੰ ਆਪਾਂ ਕੇਸ ਦੇਵਾਂਗੇ। ਤੁਹਾਡੇ ਮੁਤਾਬਿਕ ਉਸ ਵਕਤ ਦੀ ਜਿਹੜੀ ਸਰਕਾਰ ਸੀ, ਅਕਾਲੀ ਭਾਜਪਾ ਸਰਕਾਰ, ਉਹਨਾਂ ਦੀ ਇਹ ਸੋਚਣੀ ਸੀ ਕਿ CBI ਨੂੰ ਜੇਕਰ ਕੇਸ ਦੇ ਦਿੱਤਾ ਜਾਵੇ, ਕਿਉਂਕਿ CBI ਮੰਨੀ ਪ੍ਰਮੰਨੀ ਏਜੰਸੀ ਮੰਨੀ ਜਾਂਦੀ ਹੈ, ਅਤੇ ਜੇਕਰ ਇਹ ਕੇਸਾਂ ਦੇ ਨੂੰ ਦੇਣ ਦੇ ਨਾਲ ਆਪਣਾ ਜਿਹੜਾ ਇਹ ਇਮੇਜ ਹੈ ਪੰਜਾਬ ਦੇ ਵਿੱਚ ਉਸ ਤਰ੍ਹਾਂ ਬਰਕਰਾਰ ਰੱਖਣ ਦੀ ਕੋਸ਼ਿਸ਼ ਸੀ। ਪਰ ਸਵਾਲ ਹੁਣ ਇਹ ਹੈ ਕਿ CBI ਦੇ ਵੱਲੋਂ ਕੇਸਾਂ ਨੂੰ ਜਿਹੜੀ ਹੈ ਇਨਵੋਲਵਮੈਂਟ ਕਾਫੀ ਚਿਰ ਤੋਂ ਹੈ, ਅਤੇ ਹੁਣ ਜਾ ਕੇ 2.5 ਸਾਲ ਬਾਅਦ ਜਾਂ 2 ਸਾਲ ਬਾਅਦ CBI ਨੂੰ ਇਹ ਕਿਉਂ ਪਤਾ ਚੱਲਿਆ ਕਿ ਇਹ ਸਾਰੇ ਦੋਸ਼ੀ ਨੇ? ਅਤੇ ਜੇਕਰ ਦੋਸ਼ੀ ਨੇ ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਅਦਾਲਤ ਦੇ ਵਿੱਚ ਕਲੋਜ਼ਰ ਰਿਪੋਰਟ ਦਾਖਲ ਕਰ ਦਿੱਤੀ ਹੈ, ਅਦਾਲਤ ਮੰਨੇਗੀ ਇਸ ਕਲੋਜ਼ ਜਿਹੜੀ ਅਪੀਲ ਨੂੰ? ਦੇਖੋ, ਜਦੋਂ ਇੰਨਾ ਚਿਰ ਲੰਬੀ ਤਫਤੀਸ਼ ਆਈ, ਸਰਕਾਰ ਕਾਂਗਰਸ ਦੀ ਆ ਗਈ, ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣ ਗਏ, ਉਹ ਤੋਂ ਬਾਅਦ ਲਗਾਤਾਰ ਕਮਿਸ਼ਨ ਬਣੇ, ਪਹਿਲਾਂ ਜ਼ੋਰ ਸਿੰਘ ਕਮਿਸ਼ਨ ਬਣਿਆ, ਫਿਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, ਉਹ ਉਹਨਾਂ ਨੇ ਤਮਾਮ ਚੀਜ਼ਾਂ ਦਿੱਤਾ ਕਿ, ਲੇਕਿਨ ਉਹਨਾਂ ਦੀ ਕਿਤੇ ਨਾ ਕਿਤੇ ਇੱਕ ਮਨਸ਼ਾ ਸੀ ਵੀ CBI ਦੇ ਦਈਏ, ਉਦੋਂ ਪ੍ਰੈਸ਼ਰ ਸੀ ਆ ਕੇ, ਚਲੋ ਉਹਨਾਂ ਦਾ ਵਿਰੋਧ ਹੋਇਆ, ਉਹ ਆਪਾਂ ਬਾਅਦ ਦੀ ਗੱਲ, ਲੇਕਿਨ ਇਹ ਜਿਹੜੇ 2 ਕੇਸਿਸ ਸੀਗੇ, ਰੋਜ ਜਵਾਰ ਸੀਗੇ, 2 ਕੇਸ CBI ਨੂੰ ਜਾਣੇ ਸੀ, ਚਲੇ ਗਏ, ਤਫਤੀਸ਼ ਕੀਤੀ, ਕਲੋਜ਼ ਰਿਪੋਰਟ ਦਿੱਤੀ। ਕਲੋਜ਼ ਰਿਪੋਰਟ ਦੇਖੋ, ਇੱਕ ਤਾਂ ਸਾਫ਼ ਗੱਲ ਹੈ ਕਿ ਵੀ ਇਹ ਲੱਗ ਰਿਹਾ ਕਿ ਵੀ CBI ਨੇ ਕਿਸੇ ਠੀਕ ਢੰਗ ਨਾਲ ਤਫਤੀਸ਼ ਲੱਗਦਾ ਨਹੀਂ ਹੈ ਕਿ ਵੀ
ਕੀਤੀ ਹੋਈ ਜਿਸ ਤਰ੍ਹਾਂ ਦੇ ਉਹਨਾਂ ਦੇ ਆਰੋਪ ਲੱਗ ਰਹੇ ਨੇ, ਜਿੱਦਾਂ ਦੀ ਵੀ ਜਿਹਨਾਂ ਨੇ ਕੰਪਲੇਂਟ ਸੀਗੇ ਸ਼ਿਕਾਇਤ ਕਰਤਾ ਸੀ, ਜਿਹਨਾਂ ਨੇ ਆ ਕੇ ਵੀ ਕਹਿੰਦੇ ਸੀ ਆ ਕੇ ਵੀ ਇਹ ਜਿਹੜੇ ਮਿੱਖ ਦੋ ਜੋ ਤਿੰਨ ਸੀ ਇੱਦਾਂ ਕਰਕੇ ਉਹਨਾਂ ਦੀ ਜਿਹੜੀ ਉਹ ਜੋ ਸ਼ਿਕਾਇਤ 'ਚ ਵਾਰ ਵਾਰ ਬਿਆਨ ਦੇ ਰਹੇ ਨੇ, ਉਹਨਾਂ ਤੋਂ ਇੱਕ ਅਸੀਂ ਗੱਲ ਨੂੰ ਮਹਿਸੂਸ ਕਰ ਰਹੇ ਹਾਂ ਕਿ ਵੀ ਪੋਲੀਟੀਕਲੀ ਮੋਟੀਵੇਟਿਡ ਤਾਂ ਨਾ ਕਹਿੰਦੇ ਹੋਏ, ਲੇਕਿਨ ਇਹ ਗੱਲ ਪੱਕਾ ਕਹਿ ਸਕਦੇ ਹਾਂ ਕਿ ਤਫਤੀਸ਼ ਨੂੰ ਜਿਹੜਾ ਬੜੀ ਹੀ ਇੱਕ ਢੰਗ ਨਾਲ ਕਰਨ ਦੀ ਲੋੜ ਸੀ, ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ ਕਿ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧ ਸੀ ਰੱਖਦਾ ਕਿ ਔਰ ਮੈਨੂੰ ਕਲੋਜ਼ ਰਿਪੋਰਟ ਨਾਲ ਇੱਕ ਇਹ ਨਹੀਂ ਹੈ ਕਿ ਵੀ ਬੰਦ ਹੋ ਗਿਆ, ਹੁਣ ਅਗਲੀ ਤਰੀਕ ਦੇ ਵਿੱਚ ਇਹ ਪੱਕਾ ਹੈ ਕਿ ਵੀ ਹੁਣ ਜਿਹੜੇ ਬਾਕੀ ਕੰਪਲੇਂਟ ਸੀ ਉਹ ਦਾਇਰ ਕਰਨਗੇ, ਆ ਕੇ ਉਹ ਕਹਿਣਗੇ ਕਿ ਤਫਤੀਸ਼ 'ਚ ਸਾਨੂੰ ਜੇ ਤਸੱਲੀ ਨਹੀਂ ਹੈ ਉਹਦੇ ਵਿੱਚ, ਕੋਰਟ ਨੂੰ ਜਿਹੜਾ ਜਿੰਨਾ ਕੁ ਕੋਰਟ ਦੀ ਹੈਗੀ ਉਹ ਸ਼ਾਇਦ ਜਿਹੜੀ ਕੋਰਟ ਦਾ ਹੁੰਦਾ ਕਿ ਵੀ ਇੱਕ ਅਕਸਰ ਕਿਸੇ ਦੇਖਿਆ ਕਿ ਕੋਰਟ ਜਿਹੜੀ ਆ ਹੁਣ ਇਹ ਨਹੀਂ ਹੈ ਕਿ CBI ਨੇ ਦੇ ਦਿੱਤੀ ਅਤੇ ਕਲੋਜ਼ ਰਿਪੋਰਟ ਕੋਰਟ ਮੰਨੇਗੀ ਆ ਕੇ, ਬਿਲਕੁਲ ਨਹੀਂ ਆ ਕੇ, ਹੁਣ ਕੋਰਟ ਦੀ ਮਰਜ਼ੀ ਹੈ, ਕੋਰਟ ਕਲੋਜ਼ ਰਿਪੋਰਟ ਹਾਲਾਤ ਵੇਖੇਗੀ ਆ ਕੇ ਉਹਨਾਂ ਕੀ ਫੈਕਟਸ ਕੀ ਫਾਈਂਡਿੰਗ ਸੀਗੇ ਸਭ ਕੁਛ ਆ ਕੇ ਤਮਾਮ ਪਹਿਲਾਂ ਦੇਖਣ ਤੋਂ ਬਾਅਦ ਜਿਹੜੀ ਹੈ ਅਗਲਾ ਫੈਸਲਾ ਲਏਗੀ, ਲੇਕਿਨ ਜਿਹੜੀ ਅਗਲੀ ਤਰੀਕ 'ਤੇ ਆ ਕੇ ਅਗਰ ਕੋਈ ਨਾ ਕੋਈ ਕੋਰਟ ਚਾਹੁੰਦਾ ਜਾਂ ਪਟੀਸ਼ਨ ਪਾਉਂਦਾ ਜਾਂ ਇਹ ਗੱਲ ਦਾ ਰਿਵਿਊ ਪਾਉਂਦਾ ਕਿ ਨਹੀਂ ਜੀ ਸੁਣਵਾਈ ਇਹ ਕਲੋਜ਼ ਰਿਪੋਰਟ ਠੀਕ ਨਹੀਂ ਹੈ, ਉਹ ਤੋਂ ਬਾਅਦ ਜਿਹੜੀ ਇਹ ਲੱਗਦਾ ਅਗਲਾ ਫਿਰ ਉਹ ਇੱਕ ਵਾਰ ਫਿਰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਹੈ ਅਦਾਲਤ ਇਸ ਮਾਮਲੇ ਦੇ ਵਿੱਚ ਇੱਕ ਵਧੀਆ ਰੋਲ ਜਿਹੜਾ ਹੈ ਉਹ ਪੇਸ਼ ਕਰ ਸਕਦੀ ਹੈ ਕਲੋਜ਼ ਰਿਪੋਰਟ ਦੇ ਆਧਾਰ ਦੇ ਉੱਤੇ ਜਾਂ ਫਿਰ ਦੁਬਾਰਾ ਕਿਸੇ ਅਪੀਲ ਦੇ ਆਧਾਰ ਦੇ ਉੱਤੇ ਸੁਣਵਾਈ ਸ਼ੁਰੂ ਕੀਤੀ ਜਾ ਸਕਦੀ ਹੈ? ਅਦਾਲਤਾਂ ਹਮੇਸ਼ਾ ਹੀ ਅੱਛਾ ਰੋਲ ਪਲੇ ਕਰਦੀਆਂ ਨੇ, ਸਾਡੀ ਜੁਡੀਸ਼ਰੀ ਬਹੁਤ ਵਧੀਆ ਨੇ ਸਾਡੇ, ਅਤੇ ਇਸ ਆਪਾਂ ਜਿਹੜੀ ਨਿਆਂ ਪ੍ਰਣਾਲੀ ਦੇ ਉੱਪਰ ਕੋਈ ਕਿਸੇ ਦੇ ਆਪਾਂ ਕਿੰਤੂ ਪਰੰਤੂ ਨਹੀਂ ਕਰਦੇ, ਲੇਕਿਨ ਜਿਹੜੀਆਂ ਜਾਂਚ ਏਜੰਸੀਆਂ ਨੇ ਉਹਨਾਂ ਦੇ ਉੱਪਰ ਜ਼ਰੂਰ ਕਿੰਤੂ ਪਰੰਤੂ ਹੋ ਰਿਹਾ, ਤਾਂ ਮੈਨੂੰ ਲੱਗਦਾ ਕਿ ਕਿੰਤੂ ਪਰੰਤੂ ਦੇ ਮੁਤਾਬਕ ਜੇਕਰ ਅੱਜ ਜੇ ਦੇਖਿਆ ਜੇ ਕਲੋਜ਼ ਰਿਪੋਰਟ ਮੇਰੇ ਖਿਆਲ ਦੇ ਵਿੱਚ ਇਹ ਬੰਦ ਨਹੀਂ ਹੋਏਗੀ ਆ ਕੇ, ਕਿਉਂਕਿ ਅਗਰ ਕੋਈ ਨਾ ਕੋਈ ਕੋਰਟ ਚਲਾ ਗਿਆ ਤਾਂ, ਸੈਕਿੰਡ ਜਿਹੜੀ ਉਹਨਾਂ ਨੇ ਹਾਲਾਤ ਸਮਾਂ ਵੇਖਿਆ ਜੇ ਆ ਕੇ, ਕਿਉਂਕਿ ਅਕਸਰ ਨੂੰ ਓਪੋਜੀਸ਼ਨ ਜਿਹੜੀ ਹੈ ਮੌਜੂਦਾ ਸਰਕਾਰ ਵੀ ਹੈ ਔਰ ਵਾਰ ਵਾਰ ਰੋਲਾ ਪਾ ਰਹੇ ਕਿ ਵੀ CBI ਜਿਹੜੀ ਸੈਂਟਰ ਗੌਰਮੈਂਟ ਆ ਅਕਾਲੀ BJP ਦੀ ਭਾਈਵਾਲ ਹੈ ਉਹਦੇ ਪ੍ਰੈਸ਼ਰ ਥੱਲੇ ਦਿੱਤੀ ਆ ਕੇ ਹੁਣ ਉਹ ਐਲੀਗੇਸ਼ਨ ਸੋਚਦੇ ਨੇ, ਲੇਕਿਨ ਜਿਹੜੀ ਇਨਵੈਸਟੀਗੇਸ਼ਨ ਦੇ ਅੱਗੇ ਜਿਹੜੀ ਹੈ ਮੇਰੇ ਖਿਆਲ ਦੇ ਵਿੱਚ ਇੱਕ ਤੱਥ ਔਰ ਫੈਕਟਸ ਫਾਈਂਡਿੰਗ ਜਿਹੜੀ ਰਿਪੋਰਟ ਹੈਗੀ ਹੈ ਉਹ ਕਲੋਜ਼ਰ ਰਿਪੋਰਟ 'ਚੋਂ ਦਿੱਤੀ ਗਈ ਆ ਕੇ, ਕਿਉਂਕਿ ਆਮ ਜੇ ਦੇਖਿਆ ਜਾਵੇ ਆ ਕੇ ਕਲੋਜ਼ ਰਿਪੋਰਟ ਵਾਲੀ, ਕਿਉਂਕਿ ਜੋ ਹਾਲਾਤ ਪੰਜਾਬ ਦੇ ਬਣੇ ਸੀ ਉਸ ਵਕਤ ਜੋ ਉਹ ਕਹਿ ਕੇ ਬੇਅਦਬੀ ਹੋਈ ਉਹ ਬੜਾ ਹੀ ਇੱਕ ਮਾੜਾ ਸੀ, ਸਭ ਨੂੰ ਦਿਖਦਾ ਪਿਆ ਸੀ ਆ ਕੇ, ਲੇਕਿਨ ਕਲੋਜ਼ ਰਿਪੋਰਟ ਦਾ ਦੇਣਾ ਵੀ ਇੱਕ ਇੱਕ ਪੋਲੀਟੀਕਲ ਕੀ ਆਮ ਵੀ ਬਹੁਤ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਵੀ CBI ਨੇ ਕਿਸੇ ਨਾ ਕਿਸੇ ਬਣਾ 'ਤੇ ਪਹੁੰਚੀ ਨਹੀਂ ਆ ਕੇ ਅਤੇ ਅੱਜ ਕਲੋਜ਼ ਰਿਪੋਰਟ ਦੇ ਦਿੱਤੀ। ਅੱਛਾ ਬਾਜਵਾ ਸਰ, ਇੱਕ ਸਵਾਲ ਇਹ ਵੀ ਹੈ ਕਿਉਂਕਿ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਥੋੜ੍ਹਾ ਸਮਾਂ ਰੁਕੋ, ਜਿਹੜੇ ਦੋਸ਼ੀ ਨੇ ਬੇਅਦਬੀਆਂ ਦੇ ਉਹ ਉਹਨਾਂ ਨੂੰ ਸਖ਼ਤ ਸਜ਼ਾ ਦਿੱਤੀ ਜਾਵੇਗੀ, ਕੋਈ ਦੋਸ਼ੀ ਬਖਸ਼ਿਆ ਨਹੀਂ ਜਾਵੇਗਾ। ਹੁਣ 2.5 ਸਾਲ ਦਾ ਸਮਾਂ ਦੇ ਦਿੱਤਾ ਵੈਸੇ ਪੰਜਾਬ ਦੀ ਜਨਤਾ ਨੇ, ਹੁਣ ਇਸ ਤੋਂ ਬਾਅਦ ਹੋਰ ਕਿੰਨਾ ਸਮਾਂ ਲੱਗੇਗਾ ਇਹਨਾਂ ਕੇਸਾਂ ਦੀ ਸੁਣਵਾਈ ਦੇ ਲਈ, ਜਾਂ ਫਿਰ ਕੈਪਟਨ ਸਾਹਿਬ ਦੇ ਕੋਲ ਹੋਰ ਕਿਹੜਾ ਰਾਏ ਜਿਹੜੇ ਬਿਨਾਹ ਦੇ ਉੱਤੇ ਕਹਿ ਰਹੇ ਨੇ ਕਿ ਥੋੜ੍ਹਾ ਸਮਾਂ ਰੁਕੋ ਕਾਰਵਾਈ ਕੀਤੀ ਜਾਵੇਗੀ? ਦੇਖੋ, ਇੱਕ ਤਾਂ ਉਹਨਾਂ ਨੇ ਜਿਹੜੇ ਐਡਵੋਕੇਟ ਜਨਰਲ ਸੀ ਮਿਸਟਰ ਅਤੁਲ ਨੰਦਾ, ਉਹਨਾਂ ਨੂੰ ਇੱਕ ਕਹਿਤਾ ਹੈ ਕਿ ਪੂਰੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਕਰਕੇ ਜਿਹੜੀ ਅਗਲਾ ਕਦਮ ਚੱਕਣਾ, ਜੋ ਆਪਾਂ ਕਾਨੂੰਨੀ ਰਾਏ ਲੈ ਕੇ ਆਪਾਂ ਜੋ ਅੱਗੇ ਕਰਦੇ ਹਾਂ ਠੋਸ ਕਦਮ ਜਾਂ ਜੋ ਇਸ ਇਨਸਾਫ ਮਿਲ ਸਕੇ ਉਹ ਕਦਮ ਚੱਕਣਾ ਕਰਨ ਵਾਸਤੇ ਕਰ ਰਿਹਾ, ਉਹ ਸਰਕਾਰ ਇੱਕ ਉਹ ਦੂਸਰੀ ਗੱਲ 'ਤੇ ਪਹਿਲੂਆਂ 'ਤੇ ਵੀ ਵਿਚਾਰ ਵੀ ਕਰ ਰਹੀ ਹੈ ਕਿ ਜਿਹੜੀ ਆਪਾਂ ਇਸ ਨੂੰ ਅਸੀਂ ਖੁਦ ਵੀ ਜਿਹੜੀ ਆਪਾਂ ਕੋਰਟ 'ਚ ਲੈ ਕੇ ਜਾਈਏ ਔਰ CBI ਕੋਲੋਂ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਤਫਤੀਸ਼ ਜਾਂ ਰੀਓਪਨ ਹੈ ਜਾਂ ਦੁਬਾਰਾ ਜਾਂਚ ਵਾਸਤੇ ਉਹ ਜਾਣਾ ਚਾਹੁੰਦੇ ਆ ਔਰ ਉਹ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਉਣਾ ਚਾਹੁੰਦੇ ਆ, ਔਰ ਮੈਨੂੰ ਲੱਗ ਰਿਹਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਇਹ ਸੰਜੀਦਗੀ ਨਾਲ ਚੱਕੇਗੀ ਔਰ ਸਰਕਾਰ ਨੂੰ ਚਾਹੀਦਾ ਵੀ ਹੈ ਕਿ ਮੇਰੇ ਖਿਆਲ ਜੋ ਵੀ ਹਾਲਾਤ ਨੇ ਜੋ ਬਣੇ ਹੈ ਉਹ ਚੱਕੇ ਆ। ਅੱਛਾ, ਇੱਕ ਥੋੜ੍ਹੀ ਜਿਹੀ ਇਹ ਵੀ ਜਾਣਨਾ ਚਾਹਾਂਗਾ ਕਿਉਂਕਿ ਅਕਾਲੀ ਦਲ ਅਤੇ SGPC ਕਹਿ ਰਹੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਕੋਲ ਇਸ ਮਾਮਲਾ ਚੁੱਕਿਆ ਜਾਵੇਗਾ, ਹੁਣ ਅਕਾਲੀ ਦਲ ਦੇ ਕੋਲ ਕਿਹੜਾ ਰਾਏ ਕਿ ਇਸ ਨੂੰ ਲੈ ਕੇ ਜਾਂ ਤਾਂ ਆਪਣਾ ਬਚਾਅ ਕੀਤਾ ਜਾਵੇ ਅਤੇ ਨਾਲ ਦੀ ਨਾਲ ਇਹਨਾਂ ਕੇਸਾਂ ਦੇ ਵਿੱਚ ਅਕਾਲੀ ਦਲ ਦਾ ਜੋ ਅਕਸ ਖਰਾਬ ਹੋ ਰਿਹਾ ਉਹਨੂੰ ਵੀ ਬਰਕਰਾਰ ਰੱਖਿਆ ਜਾਵੇ, ਮਤਲਬ ਜਿਹੜਾ ਅਕਸ ਹੈ ਉਹਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਿਵੇਂ ਕਰੇਗਾ ਅਕਾਲੀ ਦਲ? ਦੇਖੋ, ਇੱਕ ਗੱਲ ਤਾਂ ਬਿਲਕੁਲ ਸਾਹਮਣੇ ਗੱਲ ਆਈ ਹੈ ਕਿ ਜਿਹੜੀ ਪੰਥਕ ਵੋਟ ਸੀ ਜਿਹੜੇ ਆਪਾਂ ਪੰਥਕ ਏਜੰਡਿਆਂ ਨੂੰ ਲੈ ਕੇ ਕਰਦੇ ਸੀ ਆ ਕੇ ਔਰ ਪੰਥਕ ਪਾਰਟੀ ਕਹਿੰਦੇ ਆ, ਇਹਨਾਂ ਦੀ ਗ੍ਰਾਫ ਥੱਲੇ ਡਿੱਗਿਆ, ਲੋਕਾਂ ਨੇ ਜਿਹੜੇ ਇਸ ਨੂੰ ਬੜਾ ਇੱਕ ਬਹੁਤ ਹੀ ਕਿਉਂਕਿ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਨੀ ਔਰ ਮਹਾਰਾਜ ਬੀੜ ਸਾਹਿਬ ਨੂੰ ਜਿਵੇਂ ਉਹਨੂੰ ਅਗਨ ਦੇ ਵਿੱਚ ਲੈ ਕੇ ਜਾਣਾ, ਇਹ ਬਹੁਤ ਇੱਕ ਸੰਗੀਨ ਅਪਰਾਧ ਹੈ ਔਰ ਇਹਦੇ ਨਾਲ ਜਿਹੜੀਆਂ ਕਿ ਇਹਨਾਂ ਦੀ ਹੁਣ ਵਾਰ ਵਾਰ ਤਫਤੀਸ਼ 'ਚ ਗੱਲਾਂ ਆਈਆਂ ਨੇ, ਉਹ 'ਚ ਡੇਰੇ
ਜਿਹੜੇ ਕਿ ਇਨਵੋਲਵ ਸੀਗੇ ਜਾਂ ਉਹਨਾਂ ਦੇ ਉੱਪਰ ਉਂਗਲ ਚੱਕੀ ਗਈ ਆ ਕੇ ਉਹਨਾਂ ਨੂੰ ਸਭ ਨੂੰ ਤਮਾਮ ਨੂੰ ਦੇਖਦੇ ਹੋਏ ਇਹਨਾਂ ਦਾ ਗ੍ਰਾਫ ਥੱਲੇ ਹਿੱਟ ਗਿਆ ਸੀਗਾ। ਉਹ ਡੈਮੇਜ ਕੰਟਰੋਲ ਨਹੀਂ ਹੋ ਪਾਇਆ, ਟਕਸਾਲੀ ਨੇਤਾ ਵੀ ਸਾਹਮਣੇ ਆਏ, ਈਵਨ ਕਿ ਓਪੋਜੀਸ਼ਨ ਜਿਹੜੀ ਪਾਰਟੀ ਹੈ ਜਿਹੜੀ ਸਾਡੀ ਮੰਨੀ ਉਹਨਾਂ ਨੂੰ ਵੀ ਉਹਨਾਂ ਨੇ ਵੀ ਚੱਕਿਆ। ਲੇਕਿਨ ਇਹ ਗ੍ਰਾਫ ਉਹਨਾਂ ਕੋਲ ਕੋਈ ਇਹੋ ਜਿਹਾ ਇਸ਼ੂ ਨਹੀਂ ਪੋਲੀਟੀਕਲੀ ਆ ਕੇ ਜਿਹ 'ਚ ਅਕਾਲੀ ਦਲ ਰਿਵਾਈਵਲ ਹੋ ਸਕੇ। ਉਹ ਰਿਵਾਈਵਲ ਦੇ ਵਾਸਤੇ ਜਿਹੜੀ ਆ ਜੋੜ ਤੋੜ ਆੜ ਤੋੜ ਕਿਸੇ ਨਾ ਕਿਸੇ ਢੰਗ ਨਾਲ ਲੱਗੇ ਪਏ ਨੇ, ਔਰ ਇਹਨਾਂ ਦੀ ਰਿਵਾਈਵਲ ਮੁਸ਼ਕਲ ਹੈ ਕਿਉਂਕਿ ਉਹ ਮਾਮਲਾ ਬੜਾ ਸੰਗੀਨ ਹੈ ਜਿਹੜੇ ਉਹਨਾਂ ਦੇ ਉੱਪਰ ਪੰਥਕ ਪਾਰਟੀ ਅਤੇ ਪੰਥਕ ਏਜੰਡੇ ਨੂੰ ਲੈ ਕੇ ਬੇਅਦਬੀ ਦੇ ਲੱਗੇ ਆਰੋਪ ਕਿਸੇ ਨਾ ਕਿਸੇ ਢੰਗ ਨਾਲ ਸਿੱਧੇ ਅਸਿੱਧੇ ਤੌਰ 'ਤੇ ਲੱਗੇ ਨੇ, ਉਹ ਜੇ ਡੈਮੇਜ ਕੰਟਰੋਲ 'ਚ ਹੋ ਨਹੀਂ ਪਾ ਰਿਹਾ। ਜੀ ਬਾਜਵਾ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਬਾਜਵਾ ਜੀ ਜਿਨ੍ਹਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜੋ CBI ਦੇ ਵੱਲੋਂ ਕਲੋਜ਼ ਰਿਪੋਰਟ ਦਾਖਲ ਕੀਤੀ ਗਈ ਹੈ, ਇਸ ਤੋਂ ਬਾਅਦ ਹੁਣ ਅਦਾਲਤ ਦੇ ਵੱਲੋਂ ਵੀ ਇੱਕ ਜਿਹੜਾ ਅਹਿਮ ਰੋਲ ਪੇਸ਼ ਕਰਨਾ ਜੇ ਬਾਕੀ ਹੈ, ਉਸ ਤੋਂ ਬਾਅਦ ਹੀ ਜਿਹੜਾ ਇਸ ਮਾਮਲੇ ਦੇ ਵਿੱਚ ਕਿਤੇ ਜਿਹੜਾ ਮਾਮਲਾ ਸਾਹਮਣੇ ਆ ਸਕੇਗਾ। ਪਰ ਇੱਥੇ ਲਗਾਤਾਰ ਸਵਾਲ ਪੰਜਾਬ ਦੀ ਸਿਆਸਤ ਦੇ ਉੱਤੇ ਉੱਠ ਰਹੇ ਨੇ, ਅਤੇ ਹੁਣ ਇਸ ਸਿਆਸਤ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਕੋਲ ਚੱਲਦੇ ਹਾਂ ਅਤੇ ਜਾਣਦੇ ਹਾਂ ਕਿ ਲੋਕ ਇਸ ਮਾਮਲੇ ਪ੍ਰਤੀ ਕੀ ਸੋਚਦੇ ਨੇ। ਸੋ ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਬੋਲਦਾ ਦੇ ਵਿੱਚ। ਲਗਾਤਾਰ CBI ਦੀ ਕਲੋਜ਼ ਰਿਪੋਰਟ ਦੇ ਉੱਤੇ ਸਵਾਲ ਉਠਾਏ ਜਾ ਰਹੇ ਸਨ। ਬ੍ਰੇਕ ਤੋਂ ਪਹਿਲਾਂ ਅਸੀਂ ਪੱਤਰਕਾਰ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਉਹਨਾਂ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ, ਕੁਝ ਨੌਜਵਾਨ ਮੌਜੂਦ ਨੇ, ਅਤੇ ਜਾਣਦੇ ਹਾਂ ਕਿ CBI ਵੱਲੋਂ ਜੋ ਕਲੋਜ਼ ਰਿਪੋਰਟ ਦਾਖਲ ਕੀਤੀ ਗਈ ਹੈ ਉਸ ਦੇ ਉੱਤੇ ਸਿਆਸਤ ਹੋ ਰਹੀ ਹੈ, ਅਤੇ ਉਹਨਾਂ ਦਾ ਕੀ ਪ੍ਰਤੀਕਰਮ ਹੈ ਇਸ ਰਿਪੋਰਟ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਦਵਿੰਦਰ ਸਿੰਘ ਨਾਲ ਜੀ। ਅੱਛਾ ਦਵਿੰਦਰ ਸਿੰਘ ਜੀ, ਜੇਕਰ ਮੈਂ ਤੁਹਾਤੋਂ ਬਤੌਰ ਸਿੱਖ ਹੋਣ ਦੇ ਨਾਤੇ ਪੁੱਛਾਂ ਕਿ ਜੋ ਕਲੋਜ਼ ਰਿਪੋਰਟ ਦਾਖਲ ਕੀਤੀ ਹੈ ਅਤੇ ਇਸ ਕਲੋਜ਼ ਰਿਪੋਰਟ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਵੀ ਪੱਕ ਚੁੱਕੀ ਹੈ, ਅਸਲ ਮਾਇਨੇ ਦੇ ਵਿੱਚ ਆਮ ਲੋਕ ਹੋਣ ਦੇ ਨਾਤੇ, ਨੌਜਵਾਨ ਹੋਣ ਦੇ ਨਾਤੇ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੇਸ ਚੱਲ ਰਹੇ ਸਨ ਉਹਨਾਂ ਦੇ ਉੱਤੇ ਸਿਆਸਤ ਹੋ ਰਹੀ ਹੈ ਜਾਂ ਫਿਰ CBI ਦੇ ਵੱਲੋਂ ਸੱਚਮੁੱਚ ਹੀ ਜਿਹੜੀ ਸਬੂਤਾਂ ਦੇ ਘਾਟ ਦੇ ਵਜ੍ਹਾ ਦੇ ਨਾਲ ਇਹ ਕੇਸ ਕਲੋਜ਼ ਰਿਪੋਰਟ ਦਾਖਲ ਕੀਤੀ ਹੈ? ਮੈਂ ਇੱਕ ਆਮ ਸਿੱਖ ਹੋਣ ਦੇ ਨਾਤੇ, ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਪਹਿਲਾਂ ਇੱਕ ਮੁਹਿੰਮ ਵੀ ਚਲਾਈ ਜੀ, ਪਾਰਟੀਬਾਜ਼ੀ ਤੋਂ ਉੱਠ ਕੇ ਸਾਰੇ ਸਿੱਖ ਕੌਮ ਅੱਗੇ ਆਈ ਬਰਗਾੜੀ ਕਾਂਡ ਦੇ ਉੱਤੇ, ਬੇਅਦਬੀਆਂ ਦੇ ਉੱਤੇ। ਪਰ ਅੱਜ ਮੈਨੂੰ ਇੱਕ ਦੁੱਖ ਲੱਗਿਆ ਜੋ ਸੁਣ ਕੇ ਕਿ ਆਪਣਾ ਸਿਸਟਮ ਅੱਜ ਫੇਲ ਹੋ ਚੁੱਕਿਆ ਹੈ। ਸਿਸਟਮ ਆਪਾਂ ਜਦੋਂ ਇੱਕ ਕਤਲ ਹੁੰਦਾ, ਕੋਈ ਹੋਰ ਕਤਲ ਦੀ ਗੱਲ ਕਰਦੇ ਹਾਂ, ਉਹਦੇ 'ਚ ਇਹਨਾਂ ਨੂੰ ਸਬੂਤ ਵੀ ਲੱਭ ਜਾਂਦੇ ਆ। ਪਰ ਜਿੱਥੇ ਸਾਡੀ ਗੁਰੂ ਦੀ ਬੇਅਦਬੀ ਹੋਈ, ਜਿਹਦੇ 'ਤੇ ਸਾਡਾ ਜੀਵਨ ਸਮਰਪਿਤ ਹੈ, ਜਿਹਨੂੰ ਮੰਨ ਕੇ ਆਪਾਂ ਸਵੇਰੇ ਉੱਠਦੇ ਹਾਂ, ਜਿਹਨੂੰ ਮੰਨ ਕੇ ਆਪਾਂ ਰਾਤ ਨੂੰ ਸੋਈਦਾ, ਉਹਨਾਂ ਦੀ ਬੇਅਦਬੀ ਹੋਈ, ਮਤਲਬ ਸਾਡੇ ਗੁਰੂ ਦੀ ਬੇਅਦਬੀ ਹੋਈ। ਪਰ ਅੱਜ ਜਦੋਂ CBI ਨੇ ਇਹ ਜਾਂਚ ਦੀ ਲਾਸਟ ਵਿੱਚ ਕਿਹਾ ਕਿ ਇਹਨੂੰ ਕੇਸ ਨੂੰ ਬੰਦ ਕੀਤਾ ਜਾਵੇ, ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ, ਅੱਜ ਸਿੱਖ ਕੌਮ ਦੇ ਹਿਰਦੇ ਨੂੰ ਠੇਸ ਪਹੁੰਚੀ ਹੈ। ਅਸੀਂ ਇਸ ਚੀਜ਼ ਦੇ ਖਿਲਾਫ਼ ਹਾਂ, ਅਸੀਂ ਚਾਹੁੰਦੇ ਹਾਂ ਕਿ ਫਰਦਰ ਇੰਕੁਆਇਰੀ ਜਾਰੀ ਰੱਖੀ ਜਾਵੇ, ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਫੜਿਆ ਜਾਵੇ ਅਤੇ ਉਹਨਾਂ ਨੂੰ ਸਖ਼ਤ ਤੋਂ ਸਦਾ ਆਪਣਾ ਕੋਰਟ ਦੇਵੇ ਜੀ। ਜਿਵੇਂ ਕਾਫ਼ੀ ਲੰਬੇ ਸਮੇਂ ਤੋਂ ਬੇਅਦਬੀ ਦੇ ਕੇਸ ਅਦਾਲਤ ਦੇ ਵਿੱਚ ਚੱਲ ਰਹੇ ਨੇ, ਪਰ ਸੁਣਵਾਈ ਹੁੰਦੀ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਕੇਸ ਫਿਰ ਪਿੱਛੇ ਰਹਿ ਜਾਂਦੇ ਨੇ, ਸਜ਼ਾਵਾਂ ਨਹੀਂ ਹੁੰਦੀਆਂ। ਸਜ਼ਾਵਾਂ ਦੇ ਲਈ ਕਿੰਨੀਆਂ ਸਿੱਖ ਜਥੇਬੰਦੀਆਂ ਬਤੌਰ ਸਿੱਖ ਹੋਣ ਦੇ ਨਾਤੇ ਬਹੁਤ ਸਾਰੀਆਂ ਜਥੇਬੰਦੀਆਂ ਜਾਂ ਲੋਕ ਇਨਸਾਫ਼ ਦੀ ਮੰਗ ਕਰ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ, ਇਨਸਾਫ਼ ਨਹੀਂ ਮਿਲਦਾ? ਜੋ ਮੈਂ ਮੰਨਦਾ, ਆਪਣੀ ਜਿਹੜੀ ਦੇਸ਼ ਦੀ ਸਿਆਸਤ ਲਾ ਲਓ, ਆਪਾਂ ਪੰਜਾਬ ਦੀ ਛੱਡ ਕੇ ਦੇਸ਼ ਦੀ ਸਿਆਸਤ ਗੱਲ ਕਰਦੇ ਹਾਂ, ਇਹ ਇੱਕ ਧਰਮ ਦੇ ਉੱਤੇ ਚੱਲ ਰਹੀ ਹੈ। ਇੱਥੇ ਕੋਈ ਗੱਲ ਨਹੀਂ ਕਰਦਾ ਵੀ ਤਰੱਕੀ ਕੀ ਹੋ ਰਹੀ ਹੈ। ਆਹੀ ਹੁਣ ਬਰਗਾੜੀ ਕਾਂਡ ਹੋਇਆ, ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਝੰਡੇ ਚੱਕ ਲਏ, ਪਰ ਗਰਾਊਂਡ ਲੈਵਲ 'ਤੇ ਕਿਸੇ ਨੇ ਗੱਲ ਨਹੀਂ ਕੀਤੀ। ਆਪਾਂ ਨਿਊਜ਼ ਚੈਨਲ 'ਤੇ ਜਾ ਕੇ ਬੋਲਦੇ ਹਾਂ, ਆਪਾਂ ਸਿੱਖ ਕੌਮ ਹੈਗੀ ਹੈ ਸਾਡੀ ਫਲਾਣੀ ਪਾਰਟੀ, ਆਪਾਂ ਇੱਦਾਂ ਕਰ ਦਾਂਗੇ, ਪਰ ਗਰਾਊਂਡ ਲੈਵਲ 'ਤੇ ਆ ਕੇ ਕੋਈ ਸਾਥ ਨਹੀਂ ਦੇ ਰਿਹਾ। ਇਹ ਸਿਰਫ ਇੱਕ ਐਜ਼ ਅ ਪੋਲੀਟੀਕਲ ਮੁੱਦਾ ਯੂਜ਼ ਹੋ ਰਿਹਾ, ਜੋ ਕਿ ਬੜੀ ਸ਼ਰਮਨਾਕ ਗੱਲ ਹੈ ਆਪਣੀ ਸਿੱਖ ਕੌਮ ਲਈ ਅਤੇ ਆਪਣੇ ਦੇਸ਼ ਲਈ ਵੀ ਬੜੀ ਸ਼ਰਮਨਾਕ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੀ। ਕੁਝ ਹੋਰ ਨੌਜਵਾਨ ਮੌਜੂਦ ਨੇ, ਜਾਣਦੇ ਹਾਂ ਕਿ ਬਰਗਾੜੀ ਕਾਂਡ ਨੂੰ ਲੈ ਕੇ ਉਹਨਾਂ ਦਾ ਕੀ ਸੋਚਣਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਦੀਦਾਰ ਸਿੰਘ ਜੀ। ਅੱਛਾ ਦੀਦਾਰ ਜੀ, ਜਿਵੇਂ CBI ਦੇ ਵੱਲੋਂ ਕਲੋਜ਼ ਰਿਪੋਰਟ ਦਾਖਲ ਕੀਤੀ ਹੈ ਅਤੇ ਉਸ ਤੋਂ ਬਾਅਦ ਸਿਆਸਤ ਪੱਕ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਕਲੋਜ਼ ਰਿਪੋਰਟ ਸਿਆਸਤ ਤੋਂ ਪ੍ਰੇਰਿਤ ਹੋ ਕੇ ਜਿਹੜੀ ਹੈ ਦਾਖਲ ਕੀਤੀ ਹੈ? ਹਾਂਜੀ, ਲੱਗ ਰਿਹਾ ਜੀ ਇਹ ਸਿਆਸਤ ਦਾ ਹੀ ਹੈ, ਜੋ ਵੀ ਹੈ ਕੀਤਾ ਗਿਆ ਇਹ ਪੋਲੀਟੀਕਲ ਪਾਰਟੀਆਂ ਦਾ ਹੀ ਹੈ ਸਾਰਾ, ਉਹਨੂੰ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ, ਉਹਤੇ ਦਬਾਅ ਚ ਆ ਕੇ ਪਾਰਟੀਆਂ ਦਾ ਉਹਦੇ ਬੰਦ ਕੀਤੀ ਗਈ ਹੈ। ਅੱਛਾ, ਤੁਸੀਂ ਨੌਜਵਾਨ ਹੈਗੇ ਆ,
ਕਾਫੀ ਲੋਕਾਂ ਦੇ ਨਾਲ ਤੇ ਆਪਸ ਤੇ ਵੀ ਮਿਲਣਾ ਜੁਲਣਾ ਰਹਿੰਦਾ ਹੈ। ਜੇਕਰ ਇੱਕ ਸਵਾਲ ਕੀਤਾ ਜਾਵੇ ਤਾਂ ਜਿਵੇਂ ਪਿਛਲੇ ਕਾਫੀ ਲੰਬੇ ਤੋਂ ਅਦਾਲਤ ਦੇ ਵਿੱਚ ਕੇਸ ਚੱਲਦੇ ਹੈਗੇ ਆ, ਅਦਾਲਤ ਦੇ ਵਿੱਚ ਸਿਰਫ ਤੋਂ ਸਿਰਫ ਕੇਸ ਚੱਲਦੇ ਆ, ਸੁਣਵਾਈਆਂ ਹੁੰਦੀਆਂ ਨੇ, ਕਮੇਟੀਆਂ ਬਣਦੀਆਂ ਨੇ, ਕਮੇਟੀਆਂ ਤੋਂ ਬਾਅਦ ਰਿਪੋਰਟਾਂ ਆਉਂਦੀਆਂ ਨੇ, ਰਿਪੋਰਟਾਂ ਤੋਂ ਬਾਅਦ ਉਹ ਰਿਪੋਰਟਾਂ ਦੇ ਉੱਤੇ ਜਦੋਂ ਇੰਪਲੀਮੈਂਟ ਕਰਨ ਦੀ ਵਾਰੀ ਆਉਂਦੀ ਹੈ ਤਾਂ ਉਹ ਰਿਪੋਰਟਾਂ ਦੇ ਵਿੱਚ ਕੋਈ ਨਾ ਕੋਈ ਘਾਟ ਨਿਕਲ ਜਾਂਦੀ ਹੈ, ਕਿਸੇ ਤਰੀਕੇ ਦੇ ਨਾਲ ਰਿਪੋਰਟਾਂ ਦਬੀਆਂ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਜਿੰਨਾ ਵੀ ਹੁਣ ਇਸ ਵਕਤ ਤਾਣਾ ਬਾਣਾ ਬਣਿਆ ਹੋਇਆ ਹੈ, ਕਿਤੇ ਨਾ ਕਿਤੇ ਹਰ ਇੱਕ ਪੱਧਰ ਦੇ ਉੱਤੇ ਸਿਆਸਤ ਗਰਮ ਹੋ ਰਹੀ ਹੈ ਜਾਂ ਫਿਰ ਕਿਤੇ ਨਾ ਕਿਤੇ ਇਹਨਾਂ ਕੇਸਾਂ ਦੇ ਵਿੱਚ ਸੰਜੀਦਗੀ ਦੇ ਨਾਲ ਜਾਂਚ ਦੀ ਕਮੀ ਹੈ? ਇਹਦੇ 'ਚ ਜਾਂਚ ਦੀ ਤਾਂ ਕਮੀ ਹੈਗੀ ਹੈ, ਬਾਕੀ ਜਿਹੜੀਆਂ ਇਹ ਵੋਟਾਂ ਦੇ ਮੱਦੇਨਜ਼ਰ ਰੱਖਦੇ ਵੀ ਆਪਣੀਆਂ ਵੋਟਾਂ ਨੂੰ ਬਚਾਉਣ ਦੇ ਲਈ ਇਹ ਪਾਰਟੀਆਂ ਥੋੜ੍ਹਾ ਇਸ ਮਾਮਲੇ ਨੂੰ ਦੱਬ ਲੈਂਦੀਆਂ ਨੇ, ਪੋਲੀਟੀਕਲ ਮੁੱਦਾ ਬਣਾ ਕੇ ਰੱਖਦੀਆਂ ਨੇ ਵੋਟਾਂ ਲੈਣ ਦੇ ਲਈ। ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਉਦੇਸ਼ ਰਾਣਾ ਜੀ। ਅੱਛਾ, ਜਿਵੇਂ ਕਲੋਜ਼ਰ ਰਿਪੋਰਟ ਦੀ ਗੱਲ ਕੀਤੀ ਹੈ, ਦਾਖਲ ਕੀਤੀ ਗਈ ਹੈ, ਕੀ ਲੱਗ ਰਿਹਾ ਕਿ ਸਿਆਸਤ ਤੋਂ ਪ੍ਰੇਰਿਤ ਹੈ ਜਾਂ ਫਿਰ ਸੱਚਮੁੱਚੀ ਜਿਹੜੀ ਹੈ ਸਬੂਤਾਂ ਦੀ ਕਮੀ ਇਸ ਦੇ ਵਿੱਚ ਪਾਈ ਗਈ ਹੋਵੇ? ਸਿਆਸਤ ਕਰਦੇ ਆ ਜਿਹੜੇ ਲੀਡਰ ਨੇ ਉਹ ਸਾਨੂੰ ਯੂਜ਼ ਕਰ ਲੈਂਦੇ ਆ ਕਿਤੇ ਨਾ ਕਿਤੇ ਵੋਟਾਂ ਲਈ, ਉਹ ਆਪਣੇ ਬਿਆਨਬਾਜ਼ੀ ਕਰਦੇ ਆ ਜੀ, ਉਹ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਜੀ ਕਿ ਸਿਆਸਤ ਕਰਨ ਦੇ ਚੱਕਰ 'ਚ ਹੀ ਉਹ ਵੋਟਾਂ 'ਚ ਯੂਜ਼ ਕਰਦੇ ਆ ਜੀ, ਉਹ ਕੋਈ ਇੱਕ ਇੱਦਾਂ ਦਾ ਭਾਸ਼ਣ ਦੇ ਦਿੰਦੇ ਆ ਕਿ ਸਾਰੀ ਉੱਥੇ ਪਹੁੰਚ ਜਾਂਦੇ ਆ ਜੀ, ਫਿਰ ਉੱਥੇ ਇਕੱਠ ਕਰਕੇ ਫਿਰ ਉਹ ਆਪਣੀਆਂ ਵੋਟਾਂ ਲਈ ਯੂਜ਼ ਕਰਦੇ ਆ ਜੀ ਉਹਨਾਂ ਸਾਰਿਆਂ ਨੂੰ। ਜੇ ਆਪਾਂ ਇੱਕ ਧਰਨੇ ਦੀ ਗੱਲ ਕਰ ਲਈਏ ਜੀ, ਉੱਥੇ ਉਹ ਮਕਸਦ ਕੁਝ ਹੁੰਦਾ ਜੀ, ਗੱਲ ਉਹ ਆਪਣੇ ਫਾਇਦੇ ਲਈ ਆਪਣਾ ਫਾਇਦਾ ਚਾਹੁੰਦੇ ਜੀ ਸਿਆਸਤਦਾਨ, ਸਾਰੇ ਸਿਆਸਤਦਾਨਾਂ ਵੱਲੋਂ ਇਹੀ ਕਰਿਆ ਜਾਂਦਾ ਜੀ। ਜਦੋਂ ਜਦੋਂ ਵੀ ਕੋਈ ਨਾ ਕੋਈ, ਚਾਹੇ ਆਪਾਂ ਆਈ ਬਰਗਾੜੀ ਕਾਂਡ ਦਾ ਹੀ ਲੈ ਲਈਏ ਜੀ, ਇਹਦੇ 'ਚ ਵੀ ਸਿੱਖ ਕੌਮ ਨੇ ਮਤਲਬ ਇੰਨਾ ਉਹ ਕਰਿਆ ਹੋਇਆ ਜੀ, ਉਹਨਾਂ ਲੀਡਰ ਸਿਸਟਮ ਫੇਲ ਹੋਇਆ ਆਪਣਾ ਜੀ। ਆਖਿਰਕਾਰ 'ਚ ਜੋ ਪੁਆਇੰਟ ਨਿਕਲਦਾ ਕਿ ਸਿਸਟਮ ਦੀ ਕਮੀ ਹੈ ਆਪਣੇ ਇੱਥੇ, ਚੰਗੇ ਸਿਆਸਤਦਾਨਾਂ ਦੀ ਲੋੜ ਹੈ। ਆਪਾਂ ਨੂੰ ਅੱਜ ਪੋਲੀਟੀਕਲ ਮੁੱਦਾ ਨਾ ਸਮਝ ਕੇ ਆਪਣੀ ਜ਼ਮੀਰ ਜਗਾਉਣੀ ਚਾਹੀਦੀ ਹੈ, ਸਾਰੇ ਧਰਮਾਂ ਦੀ ਆਪਾਂ ਨੂੰ ਰਾਖੀ ਕਰਨੀ ਚਾਹੀਦੀ ਹੈ। ਅੱਜ ਸਿੱਖ ਕੌਮ 'ਤੇ ਇਹ ਬਿਪਤਾ ਆਈ ਹੈ, ਕੱਲ੍ਹ ਨੂੰ ਕਿਸੇ ਹੋਰ 'ਤੇ ਵੀ ਆਊਗੀ, ਜੇ ਆਪਾਂ ਅੱਜ 'ਤੇ ਨਹੀਂ ਸਟੈਪ ਚੱਕਾਂਗੇ ਕੱਲ੍ਹ ਨੂੰ ਹੋਰ ਧਰਮਾਂ ਦੀ ਵੀ ਬੇਅਦਬੀ ਜ਼ਰੂਰ ਕੀਤੀ ਜਾਊਗੀ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਲੋਕਾਂ ਦੇ ਨਾਲ, ਨੌਜਵਾਨਾਂ ਦੇ ਨਾਲ ਹਰ ਇੱਕ ਪੱਧਰ ਦੇ ਉੱਤੇ ਗੱਲਬਾਤ ਕੀਤੀ ਹੈ, ਜਿੱਥੇ ਨੌਜਵਾਨਾਂ ਨੇ, ਲੋਕਾਂ ਨੇ ਇਸ ਮਾਮਲੇ ਨੂੰ ਲੈ ਕੇ, CBI ਦੀ ਕਲੋਜ਼ ਰਿਪੋਰਟ ਨੂੰ ਲੈ ਕੇ, ਸਿਆਸਤ ਨੂੰ ਇਸ ਦੇ ਉੱਤੇ ਹਾਵੀ ਹੋਣ ਨੂੰ ਦੱਸਿਆ ਹੈ। ਕਿਹਾ ਜਾ ਰਿਹਾ ਕਿ CBI ਦੇ ਉੱਤੇ ਸਿਆਸਤ ਹਾਵੀ ਹੋਈ ਹੈ, ਜਿਸ ਤੋਂ ਬਾਅਦ ਹੀ ਕਲੋਜ਼ ਰਿਪੋਰਟ ਦਾਖਲ ਕੀਤੀ ਗਈ ਹੈ। ਉੱਥੇ ਹੀ ਲਗਾਤਾਰ ਇਸ ਮਾਮਲੇ ਦੇ ਉੱਤੇ ਲੋਕਾਂ ਦੇ ਵੱਲੋਂ ਸਵਾਲ ਵੀ ਉਠਾਏ ਜਾਂਦੇ ਰਹੇ ਨੇ ਕਿ ਕਿਉਂ ਇਹਨਾਂ ਮਾਮਲਿਆਂ ਦੇ ਉੱਤੇ ਵੀ ਕਿਉਂ ਸਿਆਸਤ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਮਾਮਲਿਆਂ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਨਿੱਜੀ ਪੱਧਰ ਦੇ ਉੱਤੇ ਦਿਲ ਵੀ ਜੁੜੇ ਹੋਏ ਨੇ, ਅਤੇ ਉਹਨਾਂ ਦਿਲਾਂ ਨੂੰ ਇਸ ਕਲੋਜ਼ ਰਿਪੋਰਟ ਤੋਂ ਬਾਅਦ ਕਿਤੇ ਨਾ ਕਿਤੇ ਝਟਕਾ ਲੱਗਿਆ। ਸੋ ਅੱਜ ਦੇ ਪੰਜਾਬ ਬੋਲਦਾ ਦੇ ਵਿੱਚ ਬਸ ਇੰਨਾ ਹੀ, ਇਸ ਦੇ ਨਾਲ ਹੀ ਮੈਨੂੰ ਅਮਨਦੀਪ ਸਿੰਘ ਨੂੰ ਦਿਓ ਜੀ ਆ ਗਿਆ, ਧੰਨਵਾਦ।